ਜਿਹੜੀ ਚੀਜ਼ ਤੇਰੇ ਵੱਸ 'ਚ ਹੈ ਉਹ ਜਿੱਤ। ਓਏ ਉਹ ਗੇਮ ਖੇਡ ਜਿਹੜੀ ਤੈਨੂੰ ਖੇਡਣੀ ਆਉਂਦੀ ਹੈ। ਜਿਹੜੀ ਗੇਮ ਦਾ ਤੈਨੂੰ ਪਤਾ ਹੀ ਨਹੀਂ ਉਹਦੇ ਨਾਲ ਪੰਗਾ ਕਿਉਂ ਲਈ ਜਾਣਾ। ਜਿਹੜੀ ਤੇਰੇ ਵੱਸ ਹੈ ਉਹ ਖੇਡ। ਆ ਮਨ ਵਾਲਾ ਮਸਲਾ ਵਿਚਾਰ ਜੇ ਵਿਚਾਰਨਾ ਤੇ ਦੱਸੋ ਵੀਰੋ, ਸਾਰੀ ਦੀ ਸਾਰੀ ਬਾਣੀ ਮਨ ਨੂੰ ਸੰਬੋਧਨ ਕਰਕੇ ਨਹੀਂ, ਬਾਰ ਬਾਰ ਮਨ ਮਨ ਸੁਣ ਮਨ ਮਿੱਤਰ ਪਿਆਰਿਆ, ਇਹ ਮਨ ਮੇਰਿਆ ਮਨ ਰੇ ਕੌਣ ਕੁ ਮਤ ਤੈਂ ਲੀਲੀ। ਸਾਰੇ ਸ਼ਬਦ ਮਨ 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 ਮਨ, ਗੱਲ ਹੀ ਸਾਰੀ ਮਨ ਦੀ ਹੈ, ਆਪਣੇ ਮਨ ਦੀ ਹੈ। ਗੁਰੂ ਅਰਜਨ ਦੇਵ ਜੀ ਆਪਣੇ ਮਨ ਦੀ ਕਰਦੇ ਨੇ, ਅਸੀਂ ਆਪਣੇ ਮਨ ਦੀ ਕਰਾਂਗੇ ਵੀ ਮੈਂ ਪਾਤਸ਼ਾਹ ਤੋਂ ਸਿੱਖਣਾ ਵੀ ਮਹਾਰਾਜ ਇਦਾਂ ਆਪਣੇ ਮਨ ਨੂੰ ਸਮਝਾ ਰਹੇ ਸੀ ਸਾਨੂੰ ਸਮਝਾਉਣ ਲਈ, ਤੇ ਅਸੀਂ ਆਪਣੇ ਮਨ ਨੂੰ ਸਮਝਾਉਣਾ ਇਹ ਮਨਾ ਐ ਕਰ, ਤੂੰ ਆ ਕਰਨ ਐ ਨਾ ਕਰ, ਆਪਣੇ ਆਪ ਨੂੰ ਕਾਬੂ ਕਰਨਾ। ਗੁੱਸਾ ਜਿਹਾ ਆਉਂਦਾ ਕਾਬੂ ਕਰਾਂਗੇ, ਕੰਟਰੋਲ ਕਰਾਂਗੇ ਵੀਰੋ, ਚੱਲ ਜਾਈਦਾ। ਕਦੇ ਨਹੀਂ ਬੰਦਾ ਚੱਲ ਸਕਦਾ ਉਦਾਂ ਜੇ ਕਿਤੇ ਕਹਿ ਦੇਵੇ। ਹੁਣ ਇੱਥੇ ਕਈ ਵਾਰੀ ਲਾਈਨ 'ਚ ਲੱਗੇ ਹੁੰਦੇ ਬੰਦੇ, ਭੀੜ ਵੀ ਹੈ, ਗਰਮੀ ਵੀ ਹੈ, ਪਸੀਨਾ ਵੀ ਆ ਰਿਹਾ, ਲਾਈਨ ਵੀ ਲੱਗੀ ਹੈ। ਤੈਨੂੰ ਕਹੋ ਵੀ ਪਿੰਡ ਦੇ ਵਿੱਚ ਐ ਲਾਈਨ ਲਾਓ, ਕਹਿੰਦੇ ਕਦੇ ਵੀ ਨਹੀਂ ਲਾਉਂਦਾ। ਇੱਥੇ ਲਾ ਲੂ। ਇੱਥੇ ਜਿਹੜੇ ਬੰਦੇ ਕਦੇ ਵੀ ਨਹੀਂ ਲਾਈਨ ਵਿੱਚ ਗੱਡੀ ਚਲਾਉਂਦੇ, ਕੈਨੇਡਾ 'ਚ ਵੇਖਿਓ ਜਾ ਕੇ ਚਲਾ ਲੈਣਗੇ। ਇਹਦਾ ਮਤਲਬ ਇਹ ਹੈ ਵੀ ਸੁਧਰ ਸਕਦੇ ਨੇ, ਉੱਥੇ ਜਾ ਕੇ ਕਿਵੇਂ ਸੁਧਰ ਜਾਂਦੇ ਨੇ, ਇੱਥੇ ਆ ਕੇ ਕਿਉਂ ਵਿਗੜ ਜਾਂਦੇ ਨੇ ਬੰਦੇ। ਉੱਥੇ ਲਾਈਨ 'ਚ ਗੱਡੀ ਚਲਾਉਂਦੇ ਨੇ, ਕੋਈ ਚੀਜ਼ ਬਾਹਰ ਨਹੀਂ ਸਿੱਟਦੇ, ਲਾਈਨਾਂ 'ਚ ਲੱਗ ਜਾਂਦੇ ਨੇ। 에ਅਰਪੋਰਟ ਤੇ ਹੀ ਲਾਈਨ 'ਚ ਲੱਗ ਜਾਣਗੇ ਬੰਦੇ ਬਣ ਕੇ, ਪਰ ਡਰ ਕੇ ਵੀ ਨਹੀਂ ਕਿਤੇ ਚੱਕਰ ਨਾ ਪੈ ਜੇ। ਉੱਥੇ ਫਿਰ ਬੰਦਾ ਕਿੱਦਾਂ ਸੁਧਰ ਜਾਂਦਾ। ਪਰ ਜਿਹੜਾ ਆਪਣੇ ਇਮੋਸ਼ਨ ਤੇ ਕਾਬੂ ਨਹੀਂ ਪਾ ਸਕਦਾ ਬੜਾ ਪਛਤਾਉਂਦਾ ਵੀਰੋ। ਮਨ ਤੇ ਕੰਟਰੋਲ ਨਹੀਂ ਜਿਨ੍ਹਾਂ ਦਾ। ਪਿੱਛੇ ਜੇ ਅਖਬਾਰ ਵਿੱਚ ਖਬਰ ਲੱਗੀ ਸੀ, ਬੇਬੇ ਬਾਪੂ ਦੋ ਸੱਦੇ ਪਿਓ ਪੁੱਤ ਸੀ ਅਮਰੀਕਾ, ਅਮਰੀਕਾ ਵਾਲੇ ਨੇ ਸੱਦ ਲਏ ਬੇਬੇ ਬਾਪੂ, ਤੇ ਬਾਪੂ ਨੇ ਬੇਬੇ ਨੂੰ, ਬੁੜੇ ਨੇ ਬੁੜੀ ਨੂੰ ਰਾਹ 'ਚ 3 ਵਾਰੀ ਕੁੱਟਿਆ ਜਹਾਜ਼ 'ਚ। ਤੇ ਜਦੋਂ 에ਅਰਪੋਰਟ ਤੇ ਗਏ ਪਤਾ ਨਹੀਂ ਉਹਨੂੰ ਫੇਰ ਕੀ ਹੋਇਆ, ਫੇਰ ਗੁੱਸਾ ਚੜ ਗਿਆ। 에ਅਰਪੋਰਟ ਤੇ ਇਮੀਗ੍ਰੇਸ਼ਨ ਦੀ ਲਾਈਨ ਦੇ ਵਿੱਚ ਲੱਗਿਆਂ ਨੇ ਫੇਰ ਲੜ ਪਏ। ਇੱਕ ਫੇਰ ਜੜਤੀ ਉਹਦੇ ਕੰਨ ਤੇ, ਪੁਲਿਸ ਵਾਲਿਆਂ ਨੇ ਵੇਖ ਲਿਆ, ਅਮਰੀਕਾ ਵਾਲਿਆਂ ਨੇ। ਕਹਿੰਦੇ ਹੋਇਆ ਕੀ ਹੈ, ਕਹਿੰਦੇ ਪੰਜਾਬੀ ਨੂੰ ਸੱਦੋ। ਪੰਜਾਬੀ ਸੱਦਿਆ, ਪੰਜਾਬੀ ਪੁੱਛਿਆ ਵੀ ਕਿਉਂ ਲੜਦੇ ਹੋ, ਕਹਿੰਦਾ ਇਹਨੇ ਪਰੌਂਠਿਆਂ 'ਚ ਲੂਣ ਘੱਟ ਪਾਇਆ ਸੀ। ਇਹ ਅੰਨੀ ਹੈ, ਇਹਨੂੰ ਪਤਾ ਨਹੀਂ ਲੱਗਦਾ, ਇਹਨੂੰ ਪਤਾ ਨਹੀਂ ਲੱਗਦਾ ਖਾਣਾ ਕਿੱਦਾਂ ਬਣਾਉਣਾ। ਇੰਨੇ ਸਾਲ ਹੋ ਗਏ ਇਹਨੂੰ ਬਣਾਉਂਦੀ ਨੂੰ, ਫੇਰ ਪਰੌਂਠਿਆਂ 'ਚ ਲੂਣ ਘੱਟ ਹੈ। ਰਾਹ ਦੇ ਵਿੱਚ 3 ਵਾਰ ਲੜਿਆ, ਉੱਥੇ ਜਾ ਕੇ ਫੇਰ ਥੱਪੜ ਜੜਤਾ। ਪਰੌਂਠਿਆਂ ਦੇ ਲੂਣ ਪਿੱਛੇ 에ਅਰਪੋਰਟ ਦੇ ਉੱਤੇ ਲੜ ਪਿਆ। ਉਹ ਕਹਿੰਦੇ ਓਏ ਤੁਸੀਂ ਐਂ ਲੜਦੇ ਹੋ। ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਐਂ ਲੜਦੇ ਹੋ। ਘਰ ਵਾਲੀ ਕਹਿੰਦੀ ਸਾਡੇ ਤੇ ਆਮ ਗੱਲ ਹੀ ਹੈ, ਤੇ ਛਿੱਤਰ ਮਾਰਦਾ ਹੀ ਰਹਿੰਦਾ, ਮੈਂ ਖਾਂਦੀ ਵੀ ਰਹਿੰਦੀ, ਇਹ ਤੇ ਕੰਮ ਚੱਲਦਾ ਹੀ ਰਹਿੰਦਾ ਸਾਡੇ ਤੇ। ਸਾਡੇ ਤੇ ਰੋਜ਼ ਹੀ ਇਹ ਕੁਝ ਹੁੰਦਾ ਹੈ। ਹੁਣ ਤਾਂ ਬੁੜੇ ਹੋ ਗਏ ਕੁੱਟ ਖਾ ਖਾ ਕੇ, ਉਮਰਾਂ ਲੰਘ ਗਈਆਂ ਕੁੱਟ ਖਾਂਦਿਆਂ ਦੀਆਂ। ਬੇਬੇ ਨੇ ਐ ਕਹਿਤਾ, ਕਹਿੰਦੇ ਤੈਨੂੰ ਇਹ ਕੁੱਟਦਾ ਹੀ ਰਹਿੰਦਾ, ਕਹਿੰਦੇ ਬਹੁਤ ਕੁੱਟਦਾ ਹੈ, ਸਾਡੇ 'ਚ ਤੇ ਆਮ ਹੈ। ਕਹਿੰਦੇ ਅਸੀਂ ਤੈਨੂੰ ਸਜ਼ਾ ਦੇਣੀ ਹੈ। ਕਹਿੰਦੀ ਸਜ਼ਾ ਸੁਜਾ ਕਾਹਦੀ ਦੇਣੀ ਹੈ, ਤੇ ਇਹ ਤੇ ਸਾਡੇ 'ਚ ਆਮ ਹੀ ਹੈ, ਕੋਈ ਵੱਡੀ ਗੱਲ ਨਹੀਂ। ਅਸੀਂ ਤੇ ਇਹ ਮੈਨੂੰ ਕੁੱਟਦਾ ਹੀ ਰਹਿੰਦਾ, ਮੈਂ ਕੁੱਟ ਖਾਂਦੀ ਰਹਿੰਦੀ ਹਾਂ, ਕੋਈ ਗੱਲ ਨਹੀਂ, ਮਾਫ ਕਰੋ। ਘਰ ਵਾਲੀ ਘਰ ਵਾਲੇ ਵਾਸਤੇ ਮਾਫੀਆਂ ਮੰਗੇ। ਪਰ ਉਹ ਕਹਿੰਦੇ ਜਿਹੜਾ ਬੰਦਾ ਇਹੋ ਜਿਹਾ ਸਾਡੇ ਦੇਸ਼ ਲਈ ਖਤਰਾ ਹੈ। ਤੇ ਅਮਰੀਕਾ ਦੇ 에ਅਰਪੋਰਟ ਤੋਂ ਡਿਪੋਰਟ ਕੀਤੇ, ਵਾਪਸੀ ਤੇ ਉਸੇ ਜਹਾਜ਼ 'ਚ ਚਾੜ ਕੇ ਇੰਡੀਆ ਨੂੰ ਵਾਪਸ ਤੋਰਤਾ। ਕਹਿੰਦੇ ਤੁਹਾਡੇ ਵਰਗੇ ਬੰਦਿਆਂ ਦੀ ਸਾਡੇ ਵਰਗੇ ਦੇਸ਼ ਵਿੱਚ ਕੋਈ ਥਾਂ ਨਹੀਂ। ਤੇ ਲੈ ਲੈ ਅਮਰੀਕਾ ਇਹ ਪਰੌਂਠਿਆਂ ਨੂਨ ਨੇ ਲੈ ਸਿੱਟਤਾ, ਫੇਰ ਮੁੜ ਕੇ ਖਾ ਲੈ ਤੂੰ ਤੇ ਪਰੌਂਠੇ ਲੂਣ ਵਾਲੇ। ਲੈ ਇੰਨੇ ਨਾਲ ਹੀ ਗੁੱਸਾ ਚੜ ਗਿਆ। ਤੇ ਮਾਫ ਕਰਨਾ, ਹੈਗੇ ਨੇ ਕਈ ਬੰਦੇ ਸਾਡੇ 'ਚ ਵੀ ਇੱਥੇ ਬੈਠੇ ਹੋਣਗੇ, ਲੂਣ ਘੱਟ ਹੋਵੇ ਤੇ ਥਾਲੀ ਭਗਾ ਕੇ ਮਾਰਦੇ ਹੋਣਗੇ। ਹੁਣ ਭਾਵੇਂ ਸੁਧਰ ਗਏ ਹੋਣ, ਹੁਣ ਅਗਲੀਆਂ ਕਿਹੜਾ ਘੱਟ ਨੇ। ਅੱਜ ਕੱਲ ਨਹੀਂ ਥਾਲੀਆਂ ਭਗਾ ਕੇ ਮਾਰ ਸਕਦੇ ਤੁਸੀਂ, ਅੱਜ ਕੱਲ ਜ਼ਮਾਨਾ ਬਦਲ ਗਿਆ। ਆ ਪੁਰਾਣੇ ਕੁਝ ਹੋਣਗੀਆਂ ਵਿਚਾਰੀਆਂ ਭੋਲੀਆਂ ਜਿਹੜੀਆਂ ਖਾ ਲੈਣਗੀਆਂ, ਕੁੱਟ ਨਹੀਂ ਤੇ ਕੋਈ ਨਹੀਂ ਖਾਂਦਾ ਅੱਜ ਕੱਲ। ਹੁਣ ਜ਼ਮਾਨਾ ਬਦਲ ਗਿਆ, ਲੋਕ ਕਾਇਮ ਹੋ ਗਏ, ਹੁਣ ਖੜਦੇ ਨੇ, ਬੋਲਣ ਲੱਗ ਗਏ। ਧੀਆਂ ਪੁੱਤਾਂ ਵਾਂਗੂ ਪਾਲੀਆਂ ਨੇ ਪਿਓਾਂ ਨੇ। ਪੁੱਤ ਵੀ ਉਸੇ ਸਕੂਲ 'ਚ ਪੜ੍ਹਦਾ, ਧੀ ਵੀ ਉਸੇ ਸਕੂਲ 'ਚ ਪੜ੍ਹਨ ਲਈ ਹੈ।
ਮੈਂ ਪੁੱਛਣਾ ਚਾਹੁੰਦਾ ਤੁਹਾਡੇ ਚੋਂ ਕਿੰਨੇ ਨੇ ਜਿਨ੍ਹਾਂ ਦੀਆਂ ਧੀਆਂ ਤੇ ਪੁੱਤ ਇੱਕੋ ਸਕੂਲ 'ਚ ਹੀ ਪੜ੍ਹਦੇ ਨੇ, ਕੋਈ ਫਰਕ ਨਹੀਂ? ਕਿੰਨੇ ਨੇ ਨਾ? ਪੁੱਤ ਵੀ ਧੀ ਵੀ ਉਸੇ ਸਕੂਲ 'ਚ ਹੈ। ਤੇ ਜਦੋਂ ਧੀ ਪੁੱਤ 'ਚ ਪਿਓ ਨੇ ਫਰਕ ਨਹੀਂ ਰੱਖਿਆ, ਫਿਰ ਉਹ ਅਗਲੇ ਘਰ ਜਾ ਕੇ ਕਹਿੰਦੀ ਹੈ ਪੁੱਤ ਤੇ ਧੀ 'ਚ ਫਰਕ ਨਾ ਰੱਖੋ, ਨੂੰਹ ਆ ਤੁਹਾਡੀ ਮੈਂ ਆਪਣੇ ਪਿਓ ਨੇ ਮੈਨੂੰ ਪੁੱਤਾਂ ਵਾਂਗੂ ਪਾਲਿਆ। ਫਿਰ ਅਗਲੇ ਘਰ ਜਾ ਕੇ ਵੀ ਉਸ ਤਰ੍ਹਾਂ ਰਹਿੰਦੀ, ਕੌਨਫੀਡੈਂਸ ਨਾਲ ਰਹਿੰਦੀ ਹੈ। ਤੇ ਕਾਬੂ ਜਿਹੜੇ ਬੰਦਾ ਨਹੀਂ ਰੱਖ ਸਕਦਾ ਨਾ ਆਪਣੇ ਇਮੋਸ਼ਨ ਤੇ, ਉਹ ਅਮਰੀਕਾ ਦੇ 에ਅਰਪੋਰਟ ਤੇ ਵੀ ਲੜ ਪੈਂਦਾ ਜਾ ਕੇ। ਮਾੜੀ ਜੀ ਗੱਲ ਪਿੱਛੇ ਵੇਖੋ ਤੁਸੀਂ ਉਹਦਾ ਬਣਿਆ ਕੀ? ਆਪਣੇ ਆਪ ਤੇ ਕਾਬੂ ਨਹੀਂ, ਆਪਣੇ ਆਪ ਤੇ ਕੰਟਰੋਲ ਨਹੀਂ। ਆ ਕੈਨੇਡਾ ਵਿੱਚ ਕਈ ਲੜਾਈਆਂ ਦੀ ਵੀਡੀਓ ਨਹੀਂ ਆਉਂਦੀ ਹੁੰਦੀ, ਨੌਜਵਾਨ ਲੜ ਪਏ, ਸਟੂਡੈਂਟ ਲੜ ਪਏ, ਯੂਥ ਲੜ ਪਿਆ। ਕੌਣ ਨੇ ਬੱਚੇ ਜਿਨ੍ਹਾਂ ਦੇ ਜਜ਼ਬਾਤਾਂ ਤੇ ਕੰਟਰੋਲ ਨਹੀਂ ਰਹਿੰਦਾ? ਗੁੱਸਾ ਹਾਵੀ ਹੋ ਜਾਂਦਾ, ਆਊਟ ਆਫ ਕੰਟਰੋਲ ਹੋ ਜਾਂਦਾ। ਪਰ ਇੱਕ ਬੰਦਾ ਉਹ ਹੈ ਜਿਹਦਾ ਆਪਣੇ ਆਪ ਤੇ ਕੰਟਰੋਲ ਹੈ। ਤੇ ਵੀਰਾ ਕਿਸੇ ਤੇ ਕੰਟਰੋਲ ਨਾ ਕਰ, ਆਪਣੇ ਆਪ ਤੇ ਕੰਟਰੋਲ ਕਰ, ਆਪਣੇ ਆਪੇ ਤੇ ਕੰਟਰੋਲ ਕਰ, ਆਪਣੇ ਆਪ ਨੂੰ ਠੀਕ ਕਰ।